ਅੱਜ ਦੀ ਜਿਹੜੀ ਕਹਾਣੀ ਆ ਇਹ ਕਿਸੇ ਐਕਸ਼ਨ ਮੂਵੀ ਵਰਗੀ ਆ ਜਿਹਦੇ ਵਿੱਚ ਖੂਨ ਖਰਾਬਾ, ਲੁੱਟਾ ਖੋਹੀ, ਥ੍ਰਿਲਰ, ਮਰਡਰ, ਵੈਪਨ ਸਾਰਾ ਕੁਝ ਆ। ਤੇ ਇੱਕ ਥੋੜੀ ਜਿਹੀ ਰਿਕੁਐਸਟ ਆ ਕਿ ਕਮਜ਼ੋਰ ਦਿਲ ਵਾਲੇ ਨਾ ਇਹ ਵੀਡੀਓ ਨੂੰ ਨਾ ਹੀ ਦੇਖਣ ਦਾ ਚੰਗੀ ਗੱਲ ਆ। ਚਲੋ ਕਹਾਣੀ ਸ਼ੁਰੂ ਕਰਦੇ ਹਾਂ ਜੀ। ਫਲੋਰੀਡਾ ਦੇ ਸ਼ਹਿਰ ਡੇਵੀ ਦੇ ਵਿੱਚ ਇੱਕ ਬਹੁਤ ਵਧੀਆ ਫੈਮਿਲੀ ਰਹਿੰਦੀ ਸੀ, ਜਿਹਦੇ ਵਿੱਚ ਬੌਬ ਡੇਕਰ, ਉਹਦੇ ਘਰ ਵਾਲੀ ਡੋਨਾ ਡੇਕਰ ਤੇ ਇੱਕ ਉਹਦਾ 2 ਸਾਲਾਂ ਦਾ ਬੱਚਾ ਸੀ ਤੇ ਇੱਕ ਇਹਦਾ ਬਾਪੂ ਸੀ ਬਜ਼ੁਰਗ ਵਿਚਾਰਾ ਕਲਾਈਡ। ਡੋਨਾ ਇੱਕ ਸਲੂਨ ਦੇ ਵਿੱਚ ਹੇਅਰ ਕਟਿੰਗ ਦਾ ਕੰਮ ਕਰਦੀ ਸੀ ਤੇ ਬੌਬ ਦਾ ਕੰਸਟਰਕਸ਼ਨ ਦਾ ਬਿਜ਼ਨਸ ਸੀ ਤੇ ਇਹਦਾ ਦਫ਼ਤਰ ਘਰੇ ਹੀ ਖੋਲ੍ਹਿਆ ਹੋਇਆ ਸੀ। 4 ਨਵੰਬਰ 1988 ਨੂੰ ਡੋਨਾ ਹਾਲੇ ਕੰਮ ਦੇ ਉੱਤੋਂ ਆਈ ਨਹੀਂ ਸੀ, ਉਹ ਦੇਰ ਰਾਤ ਤੱਕ ਕੰਮ ਕਰਦੀ ਸੀ ਤੇ ਇਹ ਤਿੰਨੇ ਜਣੇ ਫੈਮਿਲੀ ਦੇ ਮੈਂਬਰ ਘਰੇ ਸੀ। ਇਹਨਾਂ ਦੇ ਘਰੇ ਇੱਕ ਬੰਦਾ ਆਉਂਦਾ ਗਨ ਲੈ ਕੇ, ਇਹਨਾਂ ਤਿੰਨਾਂ ਨੂੰ ਰੱਸੀ ਦੇ ਨਾਲ ਬੰਨ੍ਹ ਲੈਂਦਾ ਲੁੱਟਾ ਖੋਹੀ ਕਰਨ ਲਈ। ਉਦੋਂ ਨੂੰ ਡੋਨਾ ਵੀ ਘਰੇ ਆ ਜਾਂਦੀ ਆ। ਜਦੋਂ ਆ ਕੇ ਦਿੰਦੀ ਆ ਤੇ ਇਹ ਸਾਰੇ ਜਾਣੇ ਉਹਨੇ ਬੰਨ੍ਹ ਰੱਖੇ ਸੀ। ਜਦੋਂ ਉਹਦੇ ਨਾਲ ਹੱਥੋਂ ਪਾਈ ਹੁੰਦੀ ਆ ਤੇ ਉਹਨੂੰ ਕਿਚਨ ਦੇ ਵਿੱਚ ਲੈ ਜਾਂਦਾ, ਜਿੱਥੇ ਡੋਨਾ ਦੇ ਹੱਥ ਇੱਕ ਵੱਡਾ ਚਾਕੂ ਲੱਗ ਜਾਂਦਾ ਤੇ ਉਹ ਜਦੋਂ ਗਨ ਵਾਲੇ ਬੰਦੇ ਤੇ ਹਮਲਾ ਕਰਨ ਲੱਗਦੀ ਤੇ ਉਹਦਾ ਚਾਕੂ ਫੜ ਕੇ ਹੀ ਉਹਦੇ ਮਾਰਨ ਲੱਗ ਜਾਂਦਾ, ਉਹਨੂੰ ਮਾਰ ਕੇ ਉੱਥੇ ਸਿੱਟ ਦਿੰਦਾ। ਫਿਰ ਗਨ ਵਾਲਾ ਬੰਦਾ ਬੈਡਰੂਮ ਦੇ ਵਿੱਚ ਆ ਕੇ ਬੌਬ ਦੇ ਸਿਰ ਦੇ ਉੱਤੇ ਸਿਰਹਾਣਾ ਰੱਖ ਕੇ ਉਹਦੇ ਸਿਰ ਦੇ ਪਿਛਲੇ ਪਾਸੇ 2 ਗੋਲੀਆਂ ਮਾਰਦਾ। ਉਹੀ ਸਿਰਹਾਣਾ ਉਹਦੇ ਬੱਚੇ ਦੇ ਰੱਖ ਕੇ ਉਹਦੇ ਵੀ ਇੱਕ ਗੋਲੀ ਮਾਰਦਾ। ਫਿਰ ਉਹ ਬਾਹਰ ਜਾਂਦਾ ਲਿਵਿੰਗ ਰੂਮ ਦੇ ਵਿੱਚ, ਉੱਥੇ ਉਹਦੇ ਬਾਪੂ ਦੇ ਸਿੱਧਾ ਫੇਸ ਦੇ ਉੱਤੇ ਵਾਰ ਕਰਦਾ, ਮੂੰਹ ਦੇ ਉੱਤੇ ਗੋਲੀ ਮਾਰਦਾ ਤੇ ਲੁੱਟਾ ਖੋਹੀ ਕਰਕੇ ਉੱਥੋਂ ਭੱਜ ਜਾਂਦਾ। ਡੋਨਾ ਦੇ ਸਾਹ ਚੱਲਦੇ ਸੀ, ਉਹ ਕਿਵੇਂ ਨਾ ਕਿਵੇਂ ਘੜੀਸਦੀ ਆਉਂਦੀ ਆ ਫੋਨ ਦੇ ਕੋਲੇ ਤੇ ਪੁਲਿਸ ਨੂੰ ਫੋਨ ਲਾ ਦਿੰਦੀ ਆ। ਫਿਰ ਪੁਲਿਸ ਤੇ ਐਂਬੂਲੈਂਸ ਵਗੈਰਾ ਉੱਥੇ ਪਹੁੰਚਦੀਆਂ। ਜਦੋਂ ਪੁਲਿਸ ਆ ਕੇ ਦਿੰਦੀ ਆ ਤੇ ਡੈਨਾ ਉੱਥੇ ਹੀ ਮਰੀ ਪਈ ਸੀ ਜਿੱਥੇ ਉਹਨੇ ਫੋਨ ਲਾਇਆ ਸੀ। ਫੋਨ ਵਗੈਰਾ ਸਾਰਾ ਕੁਝ ਖੂਨ ਨਾਲ ਭਿੱਜਿਆ ਪਿਆ ਸੀ। ਇੱਕ ਉੱਥੇ ਆ ਹੈਟ ਪਈ ਸੀ, ਆਹ ਹੈਟ ਤੁਸੀਂ ਚੰਗੀ ਤਰ੍ਹਾਂ ਯਾਦ ਰੱਖਣੀ ਆ। ਹੋਰ ਘਰ ਦੇ ਵਿੱਚ ਸਾਰਾ ਸਮਾਨ ਇੱਧਰ ਉੱਧਰ ਖਿੰਡਿਆ ਪਿਆ ਸੀ। ਕਿਚਨ ਦੇ ਵਿੱਚ ਵੀ ਉਹੀ ਚਾਕੂ ਪਿਆ ਸੀ ਜਿਹਦੇ ਨਾਲ ਡੈਨਾ ਮਾਰੀ ਸੀ। ਜਦੋਂ ਬੈਡਰੂਮ ਦੇ ਵਿੱਚ ਆ ਕੇ ਦਿੰਦੇ ਆ ਤੇ ਬੈਡਰੂਮ ਦੇ ਵਿੱਚ ਬੌਬ ਤੇ ਉਹਦਾ 2 ਸਾਲਾਂ ਦਾ ਬੱਚਾ, ਉਹਨਾਂ ਦੇ ਸਾਹ ਹਾਲੇ ਸਹਿਕਦੇ ਸੀ। ਬਾਹਰ ਆ ਕੇ ਲਿਵਿੰਗ ਰੂਮ ਦੇ ਵਿੱਚ ਦਿੰਦੇ ਆ ਤੇ ਉੱਥੇ ਉਹਦੇ ਬਾਪੂ ਦੇ ਟੁੱਟੇ ਹੋਏ ਦੰਦ ਪਏ ਸੀ, ਜਿਹਦੇ ਮੂੰਹ ਦੇ ਉੱਤੇ ਗੋਲੀ ਮਾਰੀ ਗਈ ਸੀ। ਇਹਨਾਂ ਤਿੰਨਾਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਜਿੱਥੇ ਇਹਨਾਂ ਦਾ ਇਲਾਜ ਵਗੈਰਾ ਚੱਲਦਾ। ਪੁਲਿਸ ਉੱਥੇ ਸੁਰਾਗ ਵਗੈਰਾ ਲੱਭ ਰਹੀ ਸੀ ਤੇ ਉਹਨੂੰ ਅੱਧੇ ਘੰਟੇ ਤੱਕ ਹੀ ਉੱਥੋਂ ਨੇੜੋਂ ਹੀ ਇੱਕ ਸੁਪਰ ਮਾਰਕੀਟ ਦੇ ਵਿੱਚੋਂ ਸਿਕਿਉਰਿਟੀ ਗਾਰਡ ਪੁਲਿਸ ਨੂੰ ਫੋਨ ਲਾਉਂਦਾ ਵੀ ਮੈਂ ਇੱਕ ਬੰਦਾ ਫੜਿਆ ਹੈ ਜਿਹੜਾ ਕਹਿੰਦਾ ਮੈਂ ਇਸੇ ਘਰ ਦੇ ਅੰਦਰ ਹੀ ਸੀ ਜਿੱਥੇ ਲੁੱਟਾ ਖੋਹੀ ਹੋਈ ਆ ਤੇ ਮੈਂ ਉਹ ਫੜ ਲਿਆ ਹੈ। ਪੁਲਿਸ ਉੱਥੇ ਜਾਂਦੀ ਆ ਤੇ ਇਹਨੂੰ ਫੜ ਲਿਆਉਂਦੀ ਆ ਤੇ ਇਹ ਸੀ ਇਹਨਾਂ ਦਾ ਫੈਮਿਲੀ ਫਰੈਂਡ ਚੱਕ ਪਨੋਇਨ। ਚੱਕ ਪਨੋਇਨ ਨੂੰ ਦੂਜੇ ਦਿਨ ਘਰੇ ਲਿਆਂਦਿਆ ਜਾਂਦਾ। ਫਿਰ ਇਹ ਦੱਸਦਾ ਕਿ ਅਸੀਂ ਸਾਰੇ ਜਾਣੇ ਘਰ ਦੇ ਅੰਦਰ ਬੈਠੇ ਸੀ ਤੇ ਮੈਂ ਇਹਨਾਂ ਵਾਸਤੇ ਮਾਸ ਲਿਆਇਆ ਸੀ ਤੇ ਉਹ ਮੇਰੀ ਗੱਡੀ ਸੀ ਤੇ ਮਾਸ ਲਿਆਉਣਾ ਮੈਂ ਭੁੱਲ ਗਿਆ। ਜਦੋਂ ਮੈਂ ਬਾਹਰ ਗਿਆ ਉਹਨੇ ਨੂੰ ਇੱਕ ਮੇਰੇ ਨਾਲ ਉੱਥੇ ਬਾਹਰੋਂ ਬੰਦਾ ਆਇਆ ਜਿਹਦੇ ਮਾਸਕ ਪਾਇਆ ਵਾ ਸੀ ਤੇ ਉਹਦੇ ਕੋਲ ਇੱਕ ਗਨ ਸੀ। ਉਹਨੇ ਗਨ ਦਿਖਾ ਕੇ ਸਾਨੂੰ ਸਾਰਿਆਂ ਨੂੰ ਡਰਾ ਲਿਆ ਤੇ ਅੰਦਰ ਸਾਰਿਆਂ ਨੂੰ ਜਿੱਥੇ ਜਿੱਥੇ ਉਹ ਬੈਠੇ ਸੀ ਸਾਰਿਆਂ ਨੂੰ ਬੰਨ੍ਹਦਾ ਤੇ ਮੈਨੂੰ ਵੀ ਬੰਨ੍ਹਦਾ ਤੇ ਬੌਬ ਨੂੰ ਤੇ ਉਹਦੇ ਬੱਚੇ ਨੂੰ ਅੰਦਰ ਬੈਡਰੂਮ 'ਚ ਜਾ ਕੇ ਬੰਨ੍ਹਦਾ। ਇਹ ਦੱਸਦਾ ਵੀ ਗਨ ਵਾਲੇ ਬੰਦੇ ਨੇ ਮਾਸਕ ਪਾਇਆ ਵਾ ਸੀ ਤੇ ਇਹਨੇ ਉਹਨੂੰ ਚੰਗੀ ਤਰ੍ਹਾਂ ਦੇਖਿਆ ਨਹੀਂ, ਨਾ ਇਹ ਜਾਣਦਾ ਕੌਣ ਸੀ ਤੇ ਇਹਨੇ ਸਾਰਿਆਂ ਨੂੰ ਅੰਦਰ ਬੰਨ੍ਹਿਆ ਵਾ ਸੀ ਰੱਸੀਆਂ ਦੇ ਨਾਲ। ਇਹਨਾਂ ਨੂੰ ਉੱਥੇ ਡੋਨਾ ਆ ਜਾਂਦੀ ਆ ਤੇ ਡੋਨਾ ਇਹਨੂੰ ਆ ਕੇ ਜਦੋਂ ਪੁੱਛਦੀ ਆ ਵੀ ਬੌਬ ਕਿੱਥੇ ਆ ਤੇ ਉਹਨੂੰ ਦੱਸ ਦਿੰਦਾ ਵੀ ਕਹਿੰਦਾ ਬੈਡਰੂਮ ਦੇ ਵਿੱਚ ਆ। ਤੇ ਇਹ ਬੈਡਰੂਮ 'ਚ ਚਲੀ ਜਾਂਦੀ ਆ ਤੇ ਇਹ ਦੱਸਦਾ ਹੈ ਕਿ ਮਾਸਕ ਵਾਲੇ ਬੰਦੇ ਨੇ ਇਹਦੀਆਂ ਰੱਸੀਆਂ ਖੋਲ੍ਹਤੀਆਂ ਤੇ ਇਹਨੂੰ ਕਹਿੰਦਾ ਵੀ ਤੂੰ ਚਲਿਆ ਜਾ ਤੇ ਇਹ ਘਰੋਂ ਬਾਹਰ ਚਲਿਆ ਜਾਂਦਾ। ਤੇ ਇਹ ਬਾਕੀ ਜੋ ਸਾਰਾ ਕੁਝ ਹੋਇਆ ਉਹ ਇਹਦੇ ਜਾਣ ਦੇ ਬਾਅਦ 'ਚ ਹੋਇਆ। ਇਸ ਕਾਂਡ ਦੇ 1 ਹਫ਼ਤੇ ਬਾਅਦ ਹੀ ਬੌਬ ਨੂੰ ਹੋਸ਼ ਆ ਜਾਂਦਾ ਤੇ ਬੌਬ ਪੁਲਿਸ ਨੂੰ ਦੱਸਦਾ ਕਿ ਅਸਲ 'ਚ ਉਸ ਦਿਨ ਉੱਥੇ ਹੋਇਆ ਕੀ ਸੀ। ਕਿ ਜਦੋਂ ਚੱਕ ਆਪਦੀ ਕਾਰ 'ਚੋਂ ਬਾਹਰੋਂ ਮੀਟ ਲੈਣ ਗਿਆ ਤੇ ਜਦੋਂ ਉਹ ਅੰਦਰ ਆਇਆ ਤੇ ਉਹਦੇ ਨਾਲ ਹੀ ਉਹ ਗਨ ਵਾਲਾ ਬੰਦਾ ਆਇਆ। ਉਹਦੇ ਮਾਸਕ ਪਾਇਆ ਵਾ ਸੀ, ਇੱਕ ਹੈਟ ਪਾਈ ਵੀ ਸੀ ਤੇ ਉਹਨੇ ਸਿੱਧਾ ਆ ਕੇ ਗਨ ਉਹਦੇ ਪਿਓ ਦੇ ਸਿਰ ਨੂੰ ਲਾਤੀ ਤੇ ਆਖਿਆ ਕਿ ਅਸੀਂ ਇੱਥੇ ਚੋਰੀ ਕਰਨ ਆਏ ਆ, ਕਿਸੇ ਨੂੰ ਅਸੀਂ ਚੋਟ ਨਹੀਂ ਪਹੁੰਚਾਉਂਦੇ ਤੇ ਆਪਦਾ ਜਿਵੇਂ ਅਸੀਂ ਕਹਾਂਗੇ ਉਵੇਂ ਹੀ ਕਰਿਓ। ਹੁਣ ਬੌਬ ਦੇ ਜਿਹੜੇ ਬਿਆਨ ਆ ਤੁਸੀਂ ਧਿਆਨ ਨਾਲ ਸੁਣਿਓ ਕਿ ਉਸ ਤੋਂ ਬਾਅਦ ਇਹਨਾਂ ਤਿੰਨਾਂ ਨੂੰ, ਇਹਦੇ ਬਾਪੂ ਨੂੰ ਤੇ ਇਹਦੇ ਬੱਚੇ ਨੂੰ ਤੇ ਬੌਬ ਨੂੰ ਗਨ ਵਾਲਾ ਬੰਦਾ ਬੈਡਰੂਮ ਦੇ ਅੰਦਰ ਲੈ ਗਿਆ ਤੇ ਇਹਨਾਂ ਦੇ ਹੱਥ ਬੰਨ੍ਹ ਤੇ ਬਾਅਦ ਚੋਂ ਬਾਹਰ ਨਿਕਲਿਆ। ਸਾਰੇ ਘਰ ਦੇ ਵਿੱਚ ਉਹਨੇ ਇੱਧਰੋਂ ਉੱਧਰੋਂ ਚੋਰੀ ਦਾ ਸਮਾਨ ਚੱਕਿਆ। ਕਹਿੰਦਾ ਮੇਰੇ ਕੋਲੇ 3 ਪਿਸਤੌਲ ਸੀ, ਉਹਨਾਂ ਦੇ ਵਿੱਚੋਂ ਇੱਕ ਉਹ ਚੱਕ ਕੇ ਲੈ ਗਿਆ ਤੇ ਬੈਡਰੂਮ 'ਚ ਆ ਕੇ ਬੌਬ ਨੂੰ ਦਿਖਾ ਕੇ ਇਹਦੇ ਕੰਨ ਨਾਲ ਲਾ ਕੇ ਕਹਿੰਦਾ ਰੀਅਲ ਕਿਊਟ, ਕਿਊਟ, ਰੀਅਲ ਕਿਊਟ। ਆਹ ਸ਼ਬਦ ਤੁਸੀਂ ਯਾਦ ਰੱਖਣੇ ਆ, ਐਂਡ ਦੇ ਵਿੱਚ ਇਹਨਾਂ ਦਾ ਮਤਲਬ ਨਿਕਲੂਗਾ। ਬੌਬ ਦੱਸਦਾ ਵੀ ਜਿਹੜਾ ਚੱਕ ਪਨੋਇਨ ਸੀ ਇਹ ਤਾਂ ਬਾਹਰ ਉਹੀ ਕੁਰਸੀ ਤੇ ਬੈਠਾ ਸੀ, ਇਹਦੇ ਹੱਥ ਪੈਰ ਨਹੀਂ ਸੀ ਬੰਨੇ। ਇੰਨੇ ਨੂੰ ਕਹਿੰਦਾ ਮੈਂ ਡੋਨਾ ਦੇ ਆਉਣ ਦੀ ਆਵਾਜ਼ ਸੁਣੀ। ਜਦੋਂ ਉਹ ਘਰ ਦੇ ਅੰਦਰ ਆਈ
ਤਾਂ ਉਹਨੇ ਆ ਕੇ ਇਹਨੂੰ ਕਿਹਾ ਚੱਕ ਨੂੰ ਕਿ ਤੂੰ ਇੱਥੇ ਕੀ ਕਰਦਾ ਹੈ। ਤੇ ਇਹ ਜਦੋਂ ਉਹਨੇ ਇੰਨੀ ਗੱਲ ਕਹੀ ਤਾਂ ਇਹ ਉੱਠ ਕੇ ਉੱਥੋਂ ਭੱਜ ਲਿਆ ਤੇ ਕਹਿੰਦਾ ਮੈਂ ਇਹਦੇ ਦਰਵਾਜ਼ੇ ਖੁੱਲ੍ਹਣ ਦੀ ਤੇ ਬੰਦ ਹੋਣ ਦੀ ਆਵਾਜ਼ ਸੁਣੀ। ਬੌਬ ਦਾ ਬਿਆਨ ਸੁਣਨ ਤੋਂ ਬਾਅਦ ਪੁਲਿਸ ਨੂੰ ਸਿੱਧਾ ਸ਼ੱਕ ਗਿਆ ਚੱਕ ਪਨੋਇਲ 'ਤੇ, ਕਿਉਂਕਿ ਉਹਨੇ ਜਿਹੜਾ ਬਿਆਨ ਦੱਸਿਆ ਸੀ ਉਹਦੇ ਵਿੱਚ ਉਹਨੇ ਦੱਸਿਆ ਸੀ ਕਿ ਉਹਨੇ ਸਾਰਿਆਂ ਨੂੰ ਬੰਨ੍ਹਿਆ ਹੋਇਆ ਸੀ, ਚੱਕ ਪਨੋਇਲ ਨੂੰ ਵੀ ਬੰਨ੍ਹਿਆ ਹੋਇਆ ਸੀ। ਪਰ ਬੌਬ ਨੇ ਜਿਹੜਾ ਬਿਆਨ ਦੱਸਿਆ ਉਹਦੇ ਵਿੱਚ ਚੱਕ ਪਨੋਇਲ ਬੰਨ੍ਹਿਆ ਨਹੀਂ ਸੀ ਤੇ ਉਹਨੂੰ ਉਹਨੇ ਛੱਡਤਾ ਸੀ, ਉਹ ਭੱਜ ਗਿਆ ਸੀ ਘਰੋਂ। ਹੁਣ ਇੱਥੇ ਪੁਲਿਸ ਨੂੰ ਸ਼ੱਕ ਹੋਇਆ ਵੀ ਇੰਨੇ ਜਣਿਆਂ ਦੇ ਗੋਲੀਆਂ ਮਾਰੀਆਂ ਤੇ ਉਹਨੇ ਇਕੱਲਾ ਚੱਕ ਨਹੀਂ ਕਾਹਦੋਂ ਛੱਡਿਆ, ਤੇ ਚੱਕ ਦੇ ਉੱਤੇ ਸਿੱਧਾ ਸ਼ੱਕ ਗਿਆ। ਪੁਲਿਸ ਉਹਦੇ ਖਿਲਾਫ ਕੇਸ ਤਿਆਰ ਕਰਨ ਲੱਗ ਗਈ ਕਿ ਇਹਦਾ ਕੋਈ ਨਾ ਕੋਈ ਹੱਥ ਜ਼ਰੂਰ ਆ ਇਹ ਸਾਰੇ ਮਾਮਲੇ ਦੇ ਵਿੱਚ। ਪੁਲਿਸ ਚੱਕ ਪਨੋਲ ਦੇ ਖਿਲਾਫ 1 ਸਾਲ ਕੇਸ ਤਿਆਰ ਕਰਦੀ ਰਹੀ। ਫਿਰ ਉਹਨਾਂ ਨੂੰ ਅਚਾਨਕ ਇੱਕ ਦਿਨ ਕਿਸੇ ਬੰਦੇ ਦਾ ਫੋਨ ਆਉਂਦਾ, ਉਹਨੂੰ ਕਿਤੋਂ ਇਨਫੋਰਮੇਸ਼ਨ ਮਿਲੀ ਆ ਕਿ ਜਿਹੜਾ ਇਹ ਕਤਲकांड ਹੋਇਆ ਹੈ ਉਹਦੇ ਵਿੱਚ ਇੱਕ ਬੰਦੇ ਦਾ ਹੱਥ ਆ, ਉਹ ਆ ਡੈਨਾ ਵਿਲੀਅਮਸਨ। ਇਹ ਇੱਕ ਇਹੋ ਜਿਹਾ ਬੰਦਾ ਹੈ, ਜਦੋਂ ਇਹ 16 ਸਾਲਾਂ ਦਾ ਸੀ ਇਹਨੇ ਤੇ ਇੱਕ ਇਹਦੇ ਦੋਸਤ ਨੇ ਰਲ ਕੇ ਸਕੂਲ ਦੇ ਵਿੱਚੋਂ ਭੱਜ ਕੇ ਇੱਕ 4 ਸਾਲਾਂ ਦੇ ਬੱਚੇ ਨੂੰ ਕੁੱਟ-ਕੁੱਟ ਕੇ ਮਾਰਤਾ ਸੀ। ਉਸ ਕੇਸ ਦੇ ਵਿੱਚ ਇਹ ਨਾਬਾਲਿਗ ਹੋਣ ਦੇ ਕਾਰਨ ਇਹਨੂੰ ਸਜ਼ਾ ਵੀ ਥੋੜ੍ਹੀ ਹੋਈ ਮਿਲੀ ਸੀ ਤੇ ਥੋੜ੍ਹੀ ਸਜ਼ਾ ਕੱਟ ਕੇ ਬਾਹਰ ਆਇਆ ਹੋਇਆ ਸੀ। ਪੁਲਿਸ ਦੇ ਫੋਨ ਕਾਲ ਸੁਣਨ ਤੋਂ ਬਾਅਦ ਡੇਨਾ ਵਿਲੀਅਮਸਨ ਦੇ ਘਰੇ ਜਾਂਦੀ ਆ ਤੇ ਉੱਥੇ ਉਹਨਾਂ ਨੂੰ ਇਹ ਘਰ ਨੂੰ ਤਾਲਾ ਲੱਗਿਆ ਮਿਲਦਾ ਤੇ ਉਹਨਾਂ ਦੇ ਘਰ ਦੇ ਸਾਹਮਣੇ ਇੱਕ ਘਰੇ ਉਹਨਾਂ ਨੂੰ ਔਰਤ ਮਿਲਦੀ ਆ, ਵਰਜੀਨੀਆ ਕੋਸਟੇਜ। ਉਹ ਉਹਨਾਂ ਨੂੰ ਦੱਸਦੀ ਆ ਵੀ ਇਹ ਜਿਹੜਾ ਡੇਨਾ ਹੈ, ਡੇਨਾ ਵਿਲੀਅਮਸਨ, ਇਹ ਇੱਕ ਸਾਈਕੋ ਬੰਦਾ ਹੈ, ਇਹ ਤਾਂ ਕਿ ਜਿਉਂਦੇ ਜਾਨਵਰਾਂ ਦੀ ਖੱਲ ਲਾ ਦਿੰਦਾ ਹੈ। ਅਸੀਂ ਇਹ ਕਈ ਵਾਰੀ ਦੇਖਿਆ ਹੈ ਕਿ ਜਿਹੜਾ ਇਸ ਕੇਸ ਦੇ ਵਿੱਚ ਚੱਕ ਪਹਿਲਵਾਨ ਆ ਉਹ ਇਹਨਾਂ ਦੇ ਘਰੇ ਕਾਫੀ ਆਉਂਦਾ ਜਾਂਦਾ ਹੈ। ਉਹਦੀ ਡੇਨਾ ਵਿਲੀਅਮਸਨ ਦੇ ਬਾਪੂ ਨਾਲ ਚੰਗੀ ਯਾਰੀ ਆ ਤੇ ਪੁਲਿਸ ਉਹ ਲੇਡੀ ਨੂੰ ਮਿਲਣ ਤੋਂ ਬਾਅਦ ਜਦੋਂ ਇਹਨਾਂ ਨੂੰ ਇੱਧਰ ਉੱਧਰ ਲੱਭਦੀ ਆ ਤੇ ਇਹ ਮਿਲਦੇ ਨਹੀਂ ਤੇ ਪੁਲਿਸ ਨੂੰ ਪਤਾ ਲੱਗਦਾ ਵੀ ਜਿਹੜਾ ਇਹ ਡੇਨਾ ਵਿਲੀਅਮਸਨ ਸੀ ਇਹ ਕਾਂਡ ਕਰਨ ਤੋਂ 2 ਹਫ਼ਤੇ ਬਾਅਦ ਹੀ ਇਹ ਸ਼ਹਿਰ ਛੱਡ ਕੇ ਭੱਜ ਗਿਆ ਸੀ। ਪੁਲਿਸ ਉਹਨੂੰ 5 ਮਹੀਨੇ ਬਹੁਤ ਲੱਭਦੀ ਆ ਪਰ ਉਹ ਕਿਤੇ ਨਹੀਂ ਮਿਲਦਾ ਤੇ 5 ਮਹੀਨੇ ਬਾਅਦ ਉਹ ਸੰਸਨਾਟੀ ਦੇ ਸ਼ਹਿਰ ਹਾਵਰਡ 'ਚ ਮਿਲ ਜਾਂਦਾ। ਉੱਥੋਂ ਉਹਨੂੰ ਪੁਲਿਸ ਚੱਕ ਲੈਂਦੀ ਹੈ। ਫਿਰ ਪੁਲਿਸ ਉਹਨੂੰ ਇੱਕ ਹੈਟ ਦਿਖਾਉਂਦੀ ਆ ਜਿਹੜੀ ਡੌਨਾ ਦੇ ਘਰੋਂ, ਡੌਨਾ ਦੀ ਲਾਸ਼ ਦੇ ਕੋਲੋਂ ਮਿਲੀ ਸੀ। ਉਹ ਕਹਿੰਦਾ ਇਹ ਹੈ ਤਾਂ ਮੇਰੀ ਆ ਪਰ ਇਹ ਪਿਛਲੇ 5 ਮਹੀਨਿਆਂ ਤੋਂ ਮੇਰੇ ਭਰਾ ਦੇ ਕੋਲ ਸੀ ਤੇ ਉਹ ਮੁੱਕਰ ਜਾਂਦਾ ਹੈ। ਤੇ ਪੁਲਿਸ ਦੋਵਾਂ ਨੂੰ, ਚੱਕ ਪਨੋਇਲ ਤੇ ਡੈਨਾ ਵਿਲੀਅਮਸਨ ਨੂੰ ਫੜ ਕੇ ਜੇਲ੍ਹ 'ਚ ਪਾ ਦਿੰਦੇ ਆ ਮੁਕੱਦਮੇ ਦੀ ਤਿਆਰੀ ਕਰਨ ਲਈ। ਇਹਨਾਂ ਨੂੰ ਦੋਵਾਂ ਨੂੰ ਜੇਲ੍ਹ 'ਚ ਦਿੱਤਿਆਂ ਨੂੰ 15 ਮਹੀਨੇ ਹੋ ਗਏ ਸੀ ਤੇ 15 ਮਹੀਨਿਆਂ ਬਾਅਦ ਇੱਕ ਕੈਦੀ ਨੇ ਪੁਲਿਸ ਨੂੰ ਸੂਹ ਦਿੱਤੀ ਕਿ ਉਹ ਅਕਸਰ ਹੀ ਉਹਦੇ ਨਾਲ ਗੱਲਾਂ ਕਰਦਾ ਰਹਿੰਦਾ ਵੀ ਮੈਂ ਜਿੱਥੇ ਕਾਂਡ ਇਹ ਕਰਕੇ ਆਇਆ ਉੱਥੇ ਮੈਂ 3 ਜਣਿਆਂ ਨੂੰ ਗੋਲੀ ਮਾਰ ਕੇ ਆਇਆ। ਇਹ ਜਿਹੜੀ ਔਰਤ ਮੈਂ ਮਾਰੀ ਸੀ ਚਾਕੂ ਨਾਲ, ਉੱਥੇ ਕਮਰੇ ਦੇ ਵਿੱਚ ਮੈਂ ਆਪਣੀ ਹੈਟ ਭੁੱਲ ਆਇਆ ਸੀ। ਤੇ ਉਹ ਕਹਿੰਦਾ ਵੀ ਪੁਲਿਸ ਦੇ ਕੋਲੇ ਇਕੱਲੀ ਹੁਣ ਮੇਰੀ ਹੈਟ ਆ ਤੇ ਉਹ ਮੇਰਾ ਹੁਣ ਕੁਝ ਨਹੀਂ ਕਰ ਸਕਦੇ, ਉਹਨਾਂ ਕੋਲੇ ਹੋਰ ਕੋਈ ਸਬੂਤ ਨਹੀਂ। ਫਿਰ ਉਸ ਕੈਦੀ ਨੇ ਇੱਕ ਹੋਰ ਗੱਲ ਦੱਸੀ ਵੀ ਜਿਹੜਾ ਚੱਕ ਪਨੋਇਲ ਨਾ ਇਹ ਡੇਨਾ ਤੋਂ ਡਰਦਾ ਬਹੁਤ ਆ। ਜਦੋਂ ਇਹ ਇੱਕ ਕਮਰੇ ਦੇ ਵਿੱਚ ਕਦੇ ਇਕੱਠੇ ਹੁੰਦੇ ਆ ਤਾਂ ਚੱਕ ਉੱਥੋਂ ਇਹ ਤੋਂ ਡਰ ਕੇ ਭੱਜ ਜਾਂਦਾ ਹੈ। ਫਿਰ ਪੁਲਿਸ ਨੂੰ ਸ਼ੱਕ ਹੁੰਦਾ ਹੈ ਕਿ ਇਹ ਦੋਵੇਂ ਰਲੇ ਤਾਂ ਹੈ ਨਹੀਂ, ਜਿਹੜਾ ਚੱਕ ਪਨੋਇਲ ਨਾ ਹੋ ਸਕਦਾ ਇਹ ਬੇਕਸੂਰ ਹੋਵੇ। ਫਿਰ ਪੁਲਿਸ ਨੂੰ ਇੱਕ ਗੱਲ ਹੋਰ ਵੀ ਰੜਕਦੀ ਸੀ ਵੀ ਜਦੋਂ ਉੱਥੇ ਡੇਨਾ ਨੇ ਸਾਰੇ ਜਣਿਆਂ ਨੂੰ ਮਾਰ ਹੀ ਦਿੱਤਾ ਸੀ ਤਾਂ ਇਹਨੂੰ ਇਕੱਲੇ ਨੂੰ ਕਿਉਂ ਜਿਉਂਦਾ ਛੱਡਤਾ। ਤੇ ਪੁਲਿਸ ਨੂੰ ਕੋਈ ਸਮਝ ਨਹੀਂ ਲੱਗਦੀ ਸੀ, ਕੋਈ ਗੜਬੜ ਲੱਗਦੀ ਸੀ ਇਹਨਾਂ ਦੇ ਵਿੱਚ। ਪੁਲਿਸ ਨੂੰ ਇਹ ਵੀ ਪਤਾ ਸੀ ਇਹ ਸਾਰੀ ਗੱਲ ਚੱਕ ਨੂੰ ਹੀ ਪਤਾ ਹੈ ਵੀ ਕੀ ਗੱਲ ਆ। ਤੇ ਪੁਲਿਸ ਨੇ ਇਹਨਾਂ ਦੇ ਵਕੀਲ ਦੇਵ ਨਾਲ ਰਲ ਕੇ ਇੱਕ ਸਕੀਮ ਲਾਈ ਵੀ ਇਹਨੂੰ ਬਾਹਰ ਕੱਢ ਲੈਂਦੇ ਆ ਜੇਲ੍ਹ 'ਚੋਂ। ਫਿਰ ਉਹਨੂੰ ਪੁੱਛਦੇ ਆ ਕੀ ਚੱਕਰ ਆ, ਕੀ ਗੱਲਬਾਤ ਆ। ਪੁਲਿਸ ਨੇ ਫਿਰ ਚੱਕ ਨੂੰ ਜੇਲ੍ਹ 'ਚੋਂ ਬਾਹਰ ਕੱਢ ਲਿਆ ਤੇ ਜੇਲ੍ਹ 'ਚੋਂ ਬਾਹਰ ਆ ਕੇ ਚੱਕ ਨੇ ਦੱਸਿਆ ਕਿ ਇਹ ਕਤਲ ਦੇ ਵਿੱਚ ਉਹਦਾ ਕੋਈ ਹੱਥ ਨਹੀਂ, ਇਹ ਕਤਲ ਤਾਂ ਡੇਨਾ ਵਿਲੀਅਮਸਨ ਤੇ ਉਹਦੇ ਭਰਾ ਰੋਡਨੀ ਵਿਲੀਅਮਸਨ ਨੇ ਮਿਲ ਕੇ ਕੀਤਾ ਹੈ। ਚੱਕ ਨੇ ਦੱਸਿਆ ਕਿ ਜਦੋਂ ਉਸ ਰਾਤ ਉਹ ਗੱਡੀ ਦੇ ਵਿੱਚੋਂ ਮੀਟ ਚੱਕਣ ਗਿਆ ਤੇ ਬਾਹਰ ਗੱਡੀ ਦੇ ਰੋਡਨੀ ਤੇ ਇਹਦਾ ਭਰਾ ਡੇਨਾ ਖੜੇ ਸੀ ਤੇ ਇਹਨਾਂ ਨੇ ਇਹਦੇ ਉੱਤੇ ਬੰਦੂਕ ਤਾਣਤੀ ਤੇ ਕਹਿੰਦੇ ਅਸੀਂ ਇਹਨੂੰ ਲੁੱਟਣ ਆਏ ਆ ਤੇ ਤੂੰ ਚੁੱਪਚਾਪ ਅੰਦਰ ਚੱਲ। ਇਹ ਤਿੰਨੇ ਅੰਦਰ ਚਲੇ ਗਏ ਤੇ ਜਦੋਂ ਇਹਨਾਂ ਨੇ ਬੰਨ੍ਹਤਾ ਇਹਦਾ ਉੱਥੇ ਬੈਠਾ ਸੀ। ਇੰਨੇ ਨੂੰ ਜਦੋਂ ਡੌਨਾ ਆਈ ਘਰੇ ਤਾਂ ਇਹਨੇ ਡੈਨਾ ਨੇ ਰੋਡਨੀ ਤੇ ਇਹਨੂੰ ਚੱਕ ਨੂੰ ਬਾਹਰ ਭੇਜਤਾ। ਫਿਰ ਉਹ ਆਪਦਾ ਇਹ ਕੰਮ ਕਰਕੇ ਇਹਨਾਂ ਨੂੰ ਮਾਰ ਮੂਰ ਕੇ ਜਦੋਂ ਬਾਹਰ ਆਇਆ ਇਹਨੂੰ ਆ ਕੇ ਕਹਿੰਦਾ ਵੀ ਹੁਣ ਤੂੰ ਆਪਦੇ ਘਰੇ ਜਾ, ਜੇ ਤੂੰ ਮੂੰਹ ਖੋਲ੍ਹਿਆ ਤਾਂ ਤੇਰੇ ਘਰਦਿਆਂ ਨੂੰ ਵੀ ਮਾਰ ਦੂੰ, ਤੇਰੀ ਘਰ ਵਾਲੀ ਨੂੰ ਵੀ ਤੇ ਤੇਰੀ ਕੁੜੀ ਨੂੰ ਵੀ ਮਾਰ ਦੂੰ, ਨਾਲੇ ਕਰੂੰਗਾ ਉਹਨਾਂ ਨਾਲ ਰੇਪ ਜੇ ਤੂੰ ਕਿਸੇ ਨੂੰ ਮੂੰਹ ਖੋਲ੍ਹਿਆ। ਤੇ ਜਿਵੇਂ ਤੂੰ ਮੇਰੇ ਬਾਪੂ ਕੋਲੇ ਆਉਂਦਾ ਜਾਂਦਾ ਹੈ ਉਵੇਂ ਹੀ ਘਰੇ ਆਉਂਦਾ ਜਾਂਦਾ ਰਹੀ ਵੀ ਤਾਂ ਕਿ ਕਿਸੇ ਨੂੰ ਸ਼ੱਕ ਨਾ ਹੋਵੇ। ਹੁਣ ਇਹ ਸਾਰੀ ਕਹਾਣੀ ਆਪਾਂ ਨੂੰ ਵੀ ਸਮਝ ਆ ਗਈ ਆ ਵੀ ਜਦੋਂ ਇਹ ਜੇਲ੍ਹ ਦੇ ਵਿੱਚ ਸੀ ਉਦੋਂ ਵੀ ਇਹਨੇ ਤਾਂ ਨਹੀਂ ਮੂੰਹ ਖੋਲ੍ਹਿਆ ਕਿਉਂਕਿ ਉਦੋਂ ਇਕੱਲਾ ਡੇਨਾ ਹੀ ਫੜਿਆ ਸੀ ਤੇ ਇਹਦਾ ਭਰਾ ਰੋਡਨੀ ਹਲੇ ਬਾਹਰ ਸੀ।
ਉਹ ਉਹਨੂੰ ਕਦੇ ਕਦੇ ਮਿਲਣ ਜਾਂਦਾ ਸੀ ਤੇ ਜੇਲ੍ਹ ਦੇ ਵਿੱਚ ਉਹਨੂੰ ਧਮਕੀ ਦੇ ਕੇ ਆਉਂਦਾ ਸੀ ਕਿ ਜੇ ਤੂੰ ਹੁਣ ਵੀ ਕਦੇ ਇਹਦਾ ਮੂੰਹ ਖੋਲ੍ਹਿਆ ਤਾਂ ਬਾਹਰ ਆ ਮੈਂ ਤੇ ਤੇਰੀ ਵਾਈਫ ਨੂੰ ਤੇ ਤੇਰੀ ਕੁੜੀ ਨੂੰ ਮਾਰ ਦੂੰਗਾ। ਫਿਰ ਪੁਲਿਸ ਨੂੰ ਸਾਰੀ ਕਹਾਣੀ ਸਮਝ ਆ ਗਈ ਤੇ ਚੱਕ ਡੇਰਾਂ ਤੋਂ ਡਰਦਾ ਕਾਹਤੋਂ ਰਹਿੰਦਾ ਹੈ ਤੇ ਇਹ ਬੇਕਸੂਰ ਆ। ਚੱਕ ਇਹਨਾਂ ਦੋਵਾਂ ਭਰਾਵਾਂ ਦੇ ਖਿਲਾਫ ਗਵਾਹੀ ਦੇਣ ਨੂੰ ਤਿਆਰ ਹੋ ਗਿਆ ਤੇ ਪੁਲਿਸ ਨੇ ਇਹਦੇ ਉੱਤੇ ਜਿੰਨੇ ਵੀ ਚਾਰਜਸ ਲੱਗੇ ਸੀ ਉਹ ਸਾਰੇ ਰੱਦ ਕਰਤੇ ਤੇ ਇਹਨੂੰ ਬਾਹਰ ਕੱਢਤਾ ਜੇਲ੍ਹ ਚੋਂ, ਇਹਨੂੰ ਰਿਹਾ ਕਰਤਾ। ਫਿਰ ਪੁਲਿਸ ਨੂੰ ਕੁਝ ਕੁ ਮਹੀਨਿਆਂ ਬਾਅਦ ਰੌਡਨੀ ਵਿਲੀਅਮਸਨ ਵੀ ਲੱਭ ਗਿਆ ਤੇ ਇਹਨਾਂ ਦੋਨਾਂ ਨੂੰ ਮੁਕੱਦਮਾ ਚੱਲਣ ਤੱਕ ਜੇਲ੍ਹ 'ਚ ਹੀ ਰੱਖਿਆ। ਫਿਰ ਇਹਨਾਂ ਦੇ ਖਿਲਾਫ ਕੋਰਟ ਦੇ ਵਿੱਚ 5 ਸਾਲਾਂ ਬਾਅਦ ਮੁਕੱਦਮਾ ਚੱਲਿਆ, ਕੁਛ ਕੁ ਤਰੀਕਾਂ ਪਈਆਂ ਤੇ ਇਹਨਾਂ ਦੇ ਖਿਲਾਫ ਚੱਕ ਵਿਲੀਅਮਸਨ ਨੇ ਗਵਾਹੀ ਦਿੱਤੀ। ਫਿਰ ਜਦੋਂ ਬੌਬ ਡੇਕਰ ਨੇ ਇਹਦੇ ਖਿਲਾਫ ਗਵਾਹੀ ਦਿੱਤੀ, ਗਵਾਹੀ ਦੇਣ ਤੋਂ ਬਾਅਦ ਉਹਨੇ ਡੇਨਾ ਵਿਲੀਅਮਸਨ ਦੇ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਆਖਿਆ ਵੀ ਹੁਣ ਉਹ ਸ਼ਬਦ ਬੋਲ ਜਿਹੜੇ ਤੂੰ ਉਦੋਂ ਕਹਿੰਦਾ ਸੀ, ਕਿਊਟ, ਰੀਅਲ ਕਿਊਟ। ਤੇ ਡੇਨਾ ਵਿਲੀਅਮਸਨ ਨੇ ਨੀਵੀਂ ਪਾਲੀ ਤੇ ਅੱਗੇ ਕੁਛ ਨਹੀਂ ਬੋਲਿਆ। ਫਿਰ ਉੱਥੇ ਕੋਰਟ ਦੇ ਵਿੱਚ ਜਿੰਨੇ ਵੀ ਜੂਰੀ ਬੈਠੇ ਸੀ ਤੇ ਜਿੰਨੇ ਵੀ ਹੋਰ ਸਾਰੇ ਬੈਠੇ ਸੀ, ਸਾਰਿਆਂ ਨੂੰ ਪਤਾ ਲੱਗ ਗਿਆ ਕਿ ਇਹ ਕਤਲ ਇਹਨੇ ਕੀਤੇ ਆ। ਫਿਰ ਜਦੋਂ ਜੂਰੀ ਨੇ ਫੈਸਲਾ ਸੁਣਾਇਆ ਤਾਂ ਡੇਨਾ ਵਿਲੀਅਮਸਨ ਨੂੰ ਮੌਤ ਦੀ ਸਜ਼ਾ ਹੋਈ ਤੇ ਰੌਡਨੀ ਵਿਲੀਅਮਸਨ 'ਤੇ ਵੀ ਮੁਕੱਦਮਾ ਚੱਲੀ ਜਾਂਦਾ ਸੀ ਤੇ 1 ਸਾਲ ਬਾਅਦ ਉਹਨੂੰ ਵੀ ਉਮਰ ਕੈਦ ਹੋਈ। ਤੇ ਜਿਹੜੇ ਵੀ ਇਸ ਕੇਸ ਦੇ ਨਾਲ ਜੁੜੇ ਸੀ ਉਹ ਇਸ ਟਾਈਮ ਕੁਛ ਤਾਂ ਬੁੱਢੇ ਹੋ ਚੁੱਕੇ ਆ। ਆਹ ਜਿਹੜੀ ਫੋਟੋ ਤੁਸੀਂ ਦੇਖ ਰਹੇ ਹੋ ਇਹ ਆ ਚੱਕ ਪੈਨੋਇਲ ਦੀ ਤੇ ਆਹ ਜਿਹੜੀ ਫੋਟੋ ਤੁਸੀਂ ਦੇਖ ਰਹੇ ਹੋ ਇਹ ਆ ਬੌਬ ਡੇਕਰ ਦੀ। ਤੇ ਜਿਹੜਾ ਉਸ ਟਾਈਮ 2 ਸਾਲਾਂ ਦਾ ਬੱਚਾ ਸੀ ਉਹ ਵੀ ਬਚ ਗਿਆ ਸੀ, ਉਹ ਸੀ ਕਾਰਲ ਡੇਕਰ। ਆਹ ਜਿਹੜੀ ਫੋਟੋ ਤੁਸੀਂ ਦੇਖ ਰਹੇ ਹੋ। ਤੇ ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ ਜ਼ਰੂਰ। ਜੇ ਚੰਗੀ ਲੱਗੀ ਤਾਂ ਸ਼ੇਅਰ ਵੀ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਵਿੱਚ। ਧੰਨਵਾਦ ਜੀ।